ला क्यों किया, ला क्यों, ताला क्यों लाया, की वजह की? घर भी तो जाना, घर जाना, लेकिन एडे के खजाना, की कहते हैं सिकंदर आजम का खजाना ए पाया वे की है? खजाना नहीं है, की है ये अपनी बेहजाई बंदा सीधा ही मन गया जी। सुकून जा जाओ मेरी जान। ये ना है सोने का अमीर हमजा, अमीर हमजा, बहुत अमीर हमजा। तुहाडा की नाम है? तुसीं क्या 90% बड़ी ज्यादा रेशो हैगी है, क्यों लांदे ने? वजह वजह दसो। वजह वेचना देखो पर्सनल चीजा भी हुंदियां आ। अच्छा, इस तो अलावा? इस तो अलावा कोई गलत रिलेशन भी हुंदे ने जिहड़े बीवी नूं पता ना लगे। अच्छा अच्छा, यानी कि फड़े ना जाइए, फड़े ना जाइए। जी गल करांगे तुहाडे नाल, असीं अज गल करांगे कि मियां बीवी का बड़ा पकीजा रिश्ता हैगा वे, लेकिन बीवी अपने खावंद को रख रही है सीक्रेट, क्यों? और बंदा खावंद यानी कि उहदा घर वाला शरीक हयात रखन दिया उहदे कोल भी सीक्रेट, क्यों? कदों तक ऐ पासवर्ड अपने अपने फोन से पासवर्ड ला के महफूज करते हैं, कदों तक, क्यों? इस मौजू ते अज असी गुफ्तगू करांगे अपनी आवाम दे नाल, पब्लिक नाल। ते मेरा ख्याल है कि तुसी और तुसी आयो मेरे नाल, फिर अज गल करिए पब्लिक नाल, पब्लिक दे मूँह ते गल्लां करिए मूँह ते। अस्सलाम वालेकुम जी, तुहाडा नाम की है जी? आशर इकबाल। आशर, आशर इकबाल, इकबाल फेमस नाम जी, इकबाल साहब जी। अच्छा, अज का टॉपिक है मोबाइल जी, किन्ने परसेंट अपना मर्द जिहड़े ने पासवर्ड ला के तो उन्हें सीक्रेट कर लेंदे ने, या बुढ़ियां किन्ने फीसद करदियां ने, इहदे बारे दस्सिया जाए थोड़ा जिहा, सानू रोशनी पाओ। तकरीबन 90% जिहड़ा आ उह लड़के लगांदे ने। ठीक है, 90% 50% जिहड़े उह लड़कियां लगांदियां। ये जरा तुसीं क्या 90% बड़ी ज्यादा रेशो हैगी है, क्यों लांदे ने? वजह वजह दसो। वजह वेच उहनां दे कोल पर्सनल चीज़ां भी हुंदियां आ। अच्छा, इस तो अलावा? इस तो अलावा कोई गलत रिलेशन भी हुंदे ने जिहड़े बीवी नूं पता ना लगे। अच्छा अच्छा, यानी कि फड़े ना जाइए, फड़े ना जाइए। ते औरतां क्यों लांदियां इह दसो तुसीं? उहनां ने भी सेम इही मसला आ। सेम, तुसीं अपने मोबाइल ते इह जिहड़ा ਤੁਹਾਡੇ ਕੋਲ 33-10 ਤੇ 36-10 ਇਹਦੇ ਤੇ ਤੁਸੀਂ ਲਾਇਆ ਪਾਸਵਰਡ ਕਿ ਨਹੀਂ? ਚੋਰ ਫੁੱਟ ਜਿਹਨੂੰ ਕਹਿੰਦੇ ਨੇ, ਨਹੀਂ ਨਹੀਂ ਲਾਇਆ। ਯਾਨੀ ਕਿ ਤੁਹਾਡਾ ਮੋਬਾਈਲ ਸਾਫ਼, ਤੁਹਾਡੀ ਨੀਅਤ ਸਾਫ਼ ਹੈ, ਯਾਨੀ ਕਿ ਫੜੇ ਵੀ ਜਾਈਏ ਤੇ ਕੋਈ ਟੈਨਸ਼ਨ ਨਹੀਂ। ਲਓ ਜੀ, ਇਸ ਬੰਦੇ ਨੂੰ ਕੋਈ ਗਮ ਫਿਕਰ ਨਹੀਂ ਹੈਗਾ, ਕਿਉਂਕਿ ਕਹਿੰਦਾ ਮੇਰੀ ਨੀਅਤ ਸਾਫ਼, ਮੈਂ ਸਾਫ਼ ਹਾਂ, ਇਹ ਪਾਣੀ ਵੀ ਸਾਫ਼ ਹੈ ਇੱਧਰ। ਬਹੁ ਮਿੰਤਾ ਨਾ ਕਰਵਾ, ਕਦੀ ਸਾਡਾ ਫੋਨ ਉਠਾ, ਮਿਸ ਕਾਲ ਮਾਰੀ ਜਾ ਸਾਡੀ ਫਰਮੈਸ਼ ਤੇ, ਮਿਸ ਕਾਲ ਮਾਰੀ ਜਾ ਸਾਡੀ ਫਰਮੈਸ਼ ਤੇ। ਅਸਲਾਮ ਵਾਲਾਕੁਮ ਜੀ, ਸਾਰੀ ਦੁਨੀਆ ਨੂੰ ਇੱਕੋ ਹੀ ਭੂਤ ਸਵਾਰ ਏ, ਮੀਡੀਆ, ਮੋਬਾਈਲ, ਫੇਸਬੁੱਕ, ਟਵਿੱਟਰ, ਟਿਕਟਾਕ। ਛੱਡ ਦਿਓ, ਸਕੂਨ ਜਾ ਜਾਓ ਮੇਰੀ ਜਾਨ। ਇਹ ਨਾਂ ਸੁਣੇ ਦਾ? ਅਮੀਰ ਹਮਜ਼ਾ। ਅਮੀਰ ਹਮਜ਼ਾ, ਬਹੁਤ ਅਮੀਰ ਹਮਜ਼ਾ। ਤੁਹਾਡਾ ਕੀ ਨਾਮ ਹੈ? ਫਾਹਦ ਵਸੀਮ। ਫਾਹਦ ਵਸੀਮ, ਫਾਹਦ ਵਸੀਮ ਜੀ, ਕਿਆ ਬਾਤ ਹੈ ਜੀ, ਇੱਧਰ ਵਸੀਮ ਹੈ ਹਮਜ਼ਾ। ਲਓ ਜੀ, ਤੁਸੀਂ ਇਹ ਦੱਸੋ ਕਿ ਆਪਣੇ ਮੋਬਾਈਲ ਦੇ ਉੱਤੇ ਚੋਰ ਸੁੱਚ ਲਾਇਆ ਕਿ ਨਹੀਂ ਲਾਇਆ, ਮੈਨੂੰ ਇਹ ਦੱਸੋ। ਬੇਸ਼ੱਕ ਲਾਇਆ। ਲਾਇਆ ਕਿਉਂ ਲਾਇਆ? ਵਜ੍ਹਾ? ਹਫਾਜ਼ਤ ਵਾਸਤੇ। ਹਫਾਜ਼ਤ ਕੀ? ਚੋਰ ਚੁੱਕ ਕੇ ਲਾ ਜਾਂਦੇ ਨੇ, ਕਿਹੜੀ ਹਫਾਜ਼ਤ ਕੀ ਹੈ? ਹਫਾਜ਼ਤ ਬਥੇਰੀਆਂ ਚੀਜ਼ਾਂ ਹੁੰਦੀਆਂ ਵਿੱਚ, ਬੰਦੇ ਦੀ ਕੋਈ ਪਰਸਨਲ ਚੀਜ਼। ਕਿਹੜਾ ਮਸਲਾ? ਕੋਈ ਸਟੋਰ ਦਾ ਸਮਾਨ ਵਿੱਚ ਰੱਖਿਆ ਕੀ ਹੈ? ਸ਼ਾਇਦ ਰੱਖਿਆ ਹੋਇਆ ਸੀ। ਕੋਈ ਡਾਲਰ ਦੇ ਵਿੱਚ ਕੀ ਹੈ? ਐਸੀ ਕੋਈ ਚੀਜ਼ ਨਹੀਂ ਕਿ ਬੰਦੇ ਦੀ ਨੀਅਤ ਤੇ ਡਿਪੈਂਡ ਕਰਦਾ। ਨੀਅਤ ਤੇ ਡਿਪੈਂਡ ਕਰਦਾ ਤੁਹਾਡੀ ਨੀਅਤ ਦੇ ਅੰਦਰ ਕੀ ਹੈ? ਪਾਣੀ ਵਰਗੂ ਸਾਫ਼ ਹੈ। ਸਾਫ਼ ਹੈ? ਹਾਂਜੀ ਬਿਲਕੁਲ। ਤੇ ਫਿਰ ਚੋਰ ਸੁੱਚ ਕਿਉਂ ਲਾਇਆ? ਪਾਸਵਰਡ ਕਿਉਂ ਲਾਇਆ? ਉਹ ਹੁੰਦਾ ਜ਼ਰੂਰੀ ਹੋਣਾ, ਉਹ ਜ਼ਰੂਰੀ ਹੈ। ਹਾਂਜੀ ਹੁੰਦਾ। ਚਲੋ ਠੀਕ ਹੈ ਜੀ, ਵੈਰੀ ਗੁੱਡ ਜੀ। ਜ਼ਬਰਦਸਤ ਜਨਾਬ, ਬਾਗ 'ਚ ਰੱਜ ਕੇ ਵੀਰ ਹਮਜ਼ਾ ਫੜ ਬੈਠਾ ਵਾ। ਬਿਲਕੁਲ, ਤੁਸੀਂ ਦੱਸੋ, ਬਹੁਤ ਅਮੀਰ, ਇਹ ਕੀ ਚੋਰੀ ਦਾ ਹੈਗਾ ਲਗਾਇਆ? ਚੋਰੀ ਲਗਾਇਆ ਇਹ ਜਾਤੀ ਹੈ ਕਿ ਸਹੀ ਦੱਸੋ, ਆ ਪਿੱਛੇ ਕਿਉਂ ਲਗਾਇਆ? ਆਪਣਾ ਜਾਤੀ। ਅੱਛਾ ਅਮੀਰ ਹਮਜ਼ਾ, ਇਹ ਮੈਨੂੰ ਦੱਸ,
शादी कराई है कि नहीं कराई? शादी हजे नहीं कराई। शादी नहीं कराई की वजह की? दवाई नहीं मिली तेनू, क्यों नहीं कराई तू शादी? वजह की है? उम्र नहीं हुई शादी दी। उम्र नहीं हुई की? रोटी तो चोची कहना? नहीं रोटी रोटी कहंदी है तो, लेकिन अजे फिलहाल कमावांगे फिर शादी कमावांगे फिर खावांगे फिर खमावांगे। हां जी हां जी फिर खाओ। जौजा लेके आएगा? जौजा मोहतरमा जवाब, वेरी गुड। अच्छा तुसी अपने मोबाइल ते सीक्रेट कोड की कहंदे ने ला दिता तुसी? बस वैसे लाया के बच्चे सच्चे मोबाइल ना छेड़न। बच्चे सच्चे ना छेड़े, उस तो वड्डे अगर छेड़ लैन ते फिर छेड़ लैन, उन्हां नूं पासवर्ड दा पता है। अच्छा फिर ते तुसी भी छेड़े जाओगे, इहदा मतलब कोई वड्डा छेड़न नहीं गल। हां जी ओ ठीक है, 5 मिनट वास्ते मैं अगे पिछे होया कि ओ सारा दिन घर ही रहना वा, तुसी अपने केड़ी मां को गए हैं? केड़ी मां को गए हैं? मां इको ही सी जेड़ी अल्लाह नु प्यारी हो गई है। ठीक है तेरी मेहरबानी, तू मां बनने की कोशिश ना कर, तेरी बहुत मेहरबानी। ठीक है मैं आ जाना, बस और 15 मिनट तक मैं आ जाना है, इंतजार कर। इंतजार दी घड़ियां भी बड़ी चंगी तेनू, आए घड़ी की घड़ी बस कर, बंद कर मोबाइल। क्यों मायूस हो गए पाकिस्तान के हालात, क्यों मायूस हो गए? लत्थी आ रही है, यकीन करके जानो तुम सिर नंगा किया, वेखो चीला उतो लामा दे दिया ने, कैसी गल है। बड़े इत्थे मायूस हो गए बैठे सो, खैर खरीयत है? बस एवं कोई अपने वर्गे लभन लगे, शायद कोई अपने वर्गा मिल जाए, मिल जाए की जब मिल बैठे दीवाने। आए हाय हाय हाय, चलो जी ठीक है, कोई लभे ना लभे, लेकिन अजकल जरा ना मेरी गल सुनो, फाका बहुत मिलन दिया पाकिस्तानिया नु ना, कारोबार नहीं मिलन दिया। ठीक है कोई हौसला देने वाला भी नहीं आया। अच्छा एक मिनट घर अगर तुसी चले जांदे हो ते बीवी तुहानू कहदी है कि जानू आ सुनना जरा के मैं अपनी अम्मा नू फोन करना, मैनू फोन दियो ते अगे लगा वे चोर सुच ताला घर जाना, लेकिन खजाना की कहते हैं सिकंदर आजम का खजाना ए खजाना नहीं हैगा की है बेहजाइया बेहजाइया लो जी बंदा सीधा ही मन गया जी बहुत कम खराब हुंदा मेरा ख्याल है। अच्छा ए ताला लाना जरूरी भी होना चाहिए कि नहीं? जरूरी वजह, जरूरी दी वजह मैनूं दस्सो। जरूरी इस वास्ते कि कोई अपने तुहाडा कोई मिसयूज ना कर ले, लामे भी ने फायदे भी बहुत ने, लेकिन बंदा होगा ना ओह जिहा रिजल्ट आ जाएगा, यार रिजल्ट अच्छा नहीं आ रहा, वेखो तुहाडे काल आ गई है, हुण चेक करो अल्लाह जाने, मेरा ये भी तुहानू हो सकदा करो तुहाडी वाइफ दी आंदी होवे, ओह कहने बंदिया तैनू चंगा भला मैं धनिया ते पूतना लैण गया हां, आ पूतरी दिया कित्थे रह गए, कित्थे ए ना हो जावे काम। लो जी बड़ी मेहरबानी जी, हुण जी सिर सुट के सुरमई रंग वाले क्या हाल है आपका? ठीक हो? खैर खरीयत? बढ़िया रहमत अल्लाह दी। अच्छा
ਅੱਜ ਦਾ ਸਾਡਾ ਟੌਪਿਕ ਹੈ ਕਿ ਮੋਬਾਈਲ ਦੇ ਉੱਤੇ ਜਿਹੜੇ ਲੋਕ ਪਾਸਵਰਡ ਲਾਉਂਦੇ ਨੇ ਯਾਨੀ ਕਿ ਤਾਲਾ ਲਾ ਦਿੰਦੇ ਨੇ, ਹਾਂਜੀ, ਇਹ ਕਿੰਨਾ ਕੁ ਜ਼ਰੂਰੀ ਹੈ, ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ ਕਿ ਬਸ ਗੱਲਾਂ ਹੀ ਬਣੀਆਂ ਨੇ? ਦੱਸੋ, ਤਾਲਾ ਤਾਂ ਲਾਉਣਾ ਚਾਹੀਦਾ ਜੀ, ਜਿਵੇਂ ਇਨਸਾਨ ਦੀ ਜ਼ਬਾਨ ਨੂੰ ਵੀ ਤਾਲਾ ਜ਼ਰੂਰੀ ਹੈ। ਅੱਛਾ, ਇੰਜ ਇਨਸਾਨ ਦੇ ਮੋਬਾਈਲ ਨੂੰ ਤਾਲਾ ਜ਼ਰੂਰੀ ਹੈ। ਵੈਸੇ ਆਪਾਂ ਜੀ ਗੱਲ, ਬੰਦੇ ਦੀ ਜ਼ਬਾਨ ਨੂੰ ਉਦੋਂ ਤਾਲਾ ਲੱਗਦਾ ਹੈ ਜਦੋਂ ਉਹਦੀ ਸ਼ਾਦੀ ਹੋ ਜਾਂਦੀ ਹੈ ਤੇ ਬੁੱਢੀ ਕਹਿੰਦੀ ਹੈ ਸੋਹਣਿਆ ਐ ਵੇ ਮੇਰਾ ਬੂਠਾ ਕਿਹੜੀ ਜਗ੍ਹਾ ਤੇ ਆ, ਉਦੋਂ ਫਿਰ ਤਾਲਾ ਲੱਗ ਜਾਂਦਾ। ਨਹੀਂ ਲੱਗਦਾ, ਜਾਂ ਇਨਸਾਨ ਨੂੰ ਮਜਬੂਰੀਆਂ ਇੰਨੀਆਂ ਹੁੰਦੀਆਂ ਨੇ ਜਿਹਦੀ ਵਜ੍ਹਾ ਤੋਂ ਇਨਸਾਨ ਥੱਕ ਹਾਰ ਕੇ ਕਹਿੰਦਾ ਵੇ ਕਿ ਯਾਰ ਇੱਕ ਚੁੱਪ ਤੇ 100 ਸੁੱਖ। ਠੀਕ ਹੈ, ਮਰਦ ਹਜ਼ਰਾਤ ਦੇ ਕੋਈ ਫੈਕਟਰੀ ਹੈ, ਕੋਈ ਕਾਰੋਬਾਰ ਹੈ, ਕੋਈ ਸੀਕ੍ਰੇਟ ਚੀਜ਼ਾਂ ਹੈ, ਹਾਂਜੀ, ਜਿਹਦੀ ਵਜ੍ਹਾ ਤੋਂ ਤਾਲਾ ਲਾਉਣਾ ਪੈਂਦਾ ਹੈ ਕਿ ਕੁਛ ਗਲਤ ਨਾ ਹੋ ਜਾਵੇ, ਮਿਸਯੂਜ਼ ਨਾ ਹੋ ਜਾਵੇ। ਇਹ ਜਿਹੜੀਆਂ ਔਰਤਾਂ ਘਰ ਚ ਹਾਂਡੀ ਪਕਾਉਂਦੀਆਂ, ਕਰੇਲੇ ਗੋਸ਼ਤ ਪਕਾਉਂਦੀਆਂ, ਟੀਂਡੇ ਲੈ ਟੀਂਡੇ ਲੈ ਟੀਂਡੇ ਪਕਾਉਂਦੀਆਂ, ਰੋਟੀਆਂ ਪਕਾਉਂਦੀਆਂ, ਪਰੌਂਠੇ ਨਹੀਂ ਪਕਾਉਂਦੀਆਂ, ਸਿਰਫ ਸਾਦਾ ਰੋਟੀਆਂ ਲਾਈ ਜਾਂਦੀਆਂ, ਠਾ ਠਾ ਲੱਗੀਆਂ ਨੇ, ਹਾਂਜੀ, ਉਹ ਕਿਉਂ ਪਾਸਵਰਡ ਲਾਉਂਦੀਆਂ, ਉਹਨਾਂ ਨੂੰ ਕੀ ਮਸਲਾ ਹੈ, ਕਿਉਂ ਚੋਰ ਸੁੱਚ ਕਿਉਂ ਲਾਉਂਦੀਆਂ, ਇਹ ਕੀ ਰਾਜ਼ ਹੈ, ਬੁੱਢੀਆਂ ਦਾ ਕੀ ਮਸਲਾ? ਬੁੱਢੀਆਂ ਦਾ ਵੀ ਇੰਜ ਹੀ ਰਾਜ਼ ਹੈ ਜਿਵੇਂ ਬੰਦੇ ਜਨਮ ਮਨ ਲੁਕਾਉਂਦੇ, ਬੁੱਢੀਆਂ ਵੀ ਟਿੰਡੇ ਮਿੰਡੇ ਲਗਾਉਂਦੀਆਂ ਆਪਣੀਆਂ ਵਿੱਚ। ਵੈਸੇ ਸਹੀ ਪੁੱਛੋ ਨਾ ਪਿਆਰੇ ਦੋਸਤੋ, ਮੈਨੂੰ ਅਫਸੋਸ ਹੋਣ ਡਿਆ ਗੱਲ ਸੁਣਦਾ, ਵੈਸੇ ਦਾਲ ਥੋੜੀ ਬਹੁਤੀ ਕਾਲੀ ਤੇ ਚਲੋ ਬੰਦਾ ਬਰਦਾਸ਼ਤ ਕਰ ਲੈਂਦਾ, ਇਹ ਜਿਹੜੀ ਸਾਰੀ ਪੂਰੀ ਦੇਗ ਕਾਲੀ ਹੋ ਜਾਂਦੀ ਹੈ ਨਾ, ਇਹ ਸੋਚਣ ਦਾ ਜ਼ਰਾ ਲੰਮਾ ਹੈ ਨਾ ਜੀ। ਵੇਖੋ, ਇੱਕ ਬੰਦਾ ਬਾਹਰ ਜਾ ਕੇ ਕਿਸੇ ਨੂੰ ਜਨਮ ਮਨ ਬਣਾਉਂਦਾ ਜੀ, ਉਹਦਾ ਘਰ ਵੀ ਤੇ ਕੋਈ ਜਨਮ ਮਨ ਹੁੰਦਾ ਹੀ ਹੈ ਨਾ, ਉਹ ਸਾਫਦਾਰ ਹੈ, ਫਿਰ ਉਹ ਟਿੰਡੇ ਮਿੰਡੇ ਨੂੰ ਉਹਦੇ ਕੋਲ ਹਾਂਡੀ ਪਕਾਉਣ ਲੱਗਿਆ, ਘੋਲ ਕੇ ਤੇ ਵੇਖ ਲਿਆ, ਨਾਲੇ ਫੋਨ ਕਰ ਲਿਆ, ਨਾਲੇ ਬਾਹਰ ਵੇਖ ਲਿਆ, ਬੰਦਾ ਤੇ ਨੀ ਆਉਂਦਾ ਪਿਆ। ਇਹਦਾ ਮਤਲਬ ਬੁੱਢੀਆਂ ਵੀ ਫਿਰ 12 ਮਸਾਲੇ ਤੇ ਵੈਸੇ ਸਨ, ਇਹਦਾ ਮਤਲਬ 13ਵਾਂ ਮਸਾਲਾ ਵੀ ਵਿੱਚ ਐਡ ਹੋ ਰਿਹਾ ਜੀ। ਹਾਂਜੀ ਜੀ, ਅਸਲਾਮ ਅਲੈਕੁਮ। ਵਾਲੇਕੁਮ ਸਲਾਮ ਸਰ। ਸਰ ਗੁੱਡ ਨੇਮ ਕੀ ਹੈ ਤੁਹਾਡਾ? ਜ਼ਾਹਿਰ ਜੀ। ਜ਼ਾਹਿਰ ਸਾਹਿਬ, ਜ਼ਾਹਿਰ ਸਾਹਿਬ ਗੱਲ ਹੈ ਵੇ ਕਿ ਅੱਜ ਕੱਲ ਹਰ ਬੰਦਾ ਔਰ ਮਸਤੂਰਾਤ ਮੋਬਾਈਲ ਬਹੁਤ ਜ਼ਿਆਦਾ ਯੂਜ਼ ਹੁੰਦਾ ਵੇ ਜੀ, ਗੱਲ ਗੱਲ ਤੇ ਮੋਬਾਈਲ ਯੂਜ਼ ਹੁੰਦਾ, ਰੋਟੀ ਖਾਣ ਲੱਗਿਆਂ ਆਉਣ ਲੱਗਿਆਂ ਕੋਠੇ ਤੇ ਚੜ੍ਹਨ ਲੱਗਿਆਂ ਹਰ ਪਾਸੇ ਮੋਬਾਈਲ ਹੀ ਇਹ ਸਾਰਾ ਚੀਜ਼। ਇਹ ਤੁਸੀਂ ਦੱਸੋ ਕਿ ਮੋਬਾਈਲ ਤੇ ਜਿਹੜਾ ਪਾਸਵਰਡ ਵਗੈਰਾ ਲੱਗਾ ਹੁੰਦਾ ਯਾਨੀ ਕਿ ਤਾਲਾ ਜਾਂ ਚੋਰ ਸੁੱਚ ਕਹਿ ਲਓ ਜਾਂ ਜੋ ਵੀ ਹੈ, ਠੀਕ ਹੈ, ਕਿਆ ਜ਼ਰੂਰੀ ਹੈ ਜੀ? ਔਰ ਇਹ ਵੀ ਨਾਲ ਦੱਸੋ ਕਿ ਤੁਹਾਡੀ ਬੀਵੀ ਹੈ, ਤੁਸੀਂ ਉਹਨੂੰ ਕਿਉਂ ਨੀ ਆਪਣਾ ਉਹ ਨੰਬਰ ਦੱਸਦੇ ਕਿ ਇਹ ਮੇਰੇ ਮੋਬਾਈਲ ਦਾ ਪਾਸਵਰਡ ਨੰਬਰ ਹੈ, ਜਦੋਂ ਮਰਜ਼ੀ ਤੂੰ ਵੀ ਆਪਣੇ ਮਾਪਿਆਂ ਦੇ ਫੋਨ ਕਰ ਸਕਣੀ ਹੈ, ਮੇਰੇ ਸਹੁਰਿਆਂ ਨੂੰ ਕਰਕੇ ਉਹ ਚੰਗੀਆਂ ਚੰਗੀਆਂ ਸ਼ਿਕਾਇਤਾਂ ਮੇਰੀਆਂ ਤੂੰ ਲਾ ਸਕਣੀ ਹੈ, ਇਹ ਤੁਸੀਂ ਕਿਆ ਦੱਸਣਾ ਪਸੰਦ ਕਰੋਗੇ ਆਪਣੀ ਬੀਵੀ ਨੂੰ ਆਪਣਾ ਪਾਸਵਰਡ ਨੰਬਰ ਦੱਸੋ? ਹਾਂਜੀ, ਇਹਦੇ ਵਿੱਚ ਸਰ ਇਸ ਤਰ੍ਹਾਂ ਦਾ ਕਿ ਬਈ ਪਾਸਵਰਡ ਜਿਹੜਾ ਤੁਸੀਂ ਆਪਣਾ ਹੁਣ ਤੇ ਮੋਬਾਈਲ ਹੀ ਫਰਜ਼ ਕਰੋ, ਇੱਕ ਤੇ ਨਹੀਂ ਨਾ ਮੋਬਾਈਲ, ਹੁਣ ਮੋਬਾਈਲ ਹੀ ਨਾਮ ਹੁਣ ਮੇਰੇ ਕੋ ਵੀ ਹੈ, ਮੇਰੀ ਬੀਵੀ ਕੋ ਵੀ ਹੋਣਾ ਘਰ ਚ ਨਾ, ਘਰ ਚ ਗੁਰਬਤ ਹੈ। ਅੱਛਾ, ਘਰ ਚ ਗੁਰਬਤ, ਇੱਕ ਮੋਬਾਈਲ ਹੈ, ਇੱਕ ਨਿੰਬੂ ਤੇ ਉਹ ਕੀ ਕਹਿੰਦੇ ਨੇ ਪੂਰੇ ਸਮਾਜ ਨੂੰ ਸਿਕੰਜਵੀ ਪਿਆਣੀ ਪੈਂਦੀ ਹੈ, ਠੀਕ ਹੈ ਠੀਕ, ਇੱਕ ਮੋਬਾਈਲ ਹੈ ਤੇ ਬੀਵੀ ਤੁਹਾਡੀ ਮੰਗ ਰਹੀ ਤੇ ਅੱਗੇ ਪਾਸਵਰਡ ਤੇ ਉਹਦੇ ਬਾਰੇ ਦੱਸੋ। ਨਹੀਂ ਨਹੀਂ, ਪਾਸਵਰਡ ਜਿਹੜਾ ਆਪਣੇ ਘਰ ਦੇ ਵਿੱਚ ਜਿਹੜੇ ਅਹਿਬਾਬ ਨੇ, ਖਾਸ ਕਰ ਜੀਵਨ ਸਾਥੀ ਜਿਹੜਾ ਜੀ, ਉਹਦੇ ਨਾਲ ਤੇ ਸ਼ੇਅਰ ਕਰ ਲੈਣਾ ਚਾਹੀਦਾ। ਅੱਛਾ ਅੱਛਾ, ਠੀਕ ਹੈ, ਅਗਰ ਫਰਜ਼ ਕਰੋ ਅਸੀਂ ਨਹੀਂ ਸ਼ੇਅਰ ਕਰਦੇ ਤੇ ਉਹ ਇਹ ਹੈ ਕਿ ਥੋੜਾ ਜਿਹਾ ਉਹ ਸ਼ੱਕ ਚ ਪੈ ਜਾਣਗੇ। ਉਸਨੇ ਵਕੀਲ, ਅੱਛਾ ਠੀਕ ਹੈ, ਜੱਜ ਵੀ ਨੇ ਤੇ ਉਹ ਕਹਿੰਦੇ ਨੇ ਜੀ ਨਫੀਸ ਸਾਹਿਬ, ਅੱਜ ਕੱਲ ਤਲਾਕ ਦੀ ਰੇਸ਼ੋ ਜਿਹੜੀ ਹੈ 80% ਜਿਹੜੀ ਸਿਰਫ ਮੋਬਾਈਲ ਦੀ ਵਜ੍ਹਾ ਤੋਂ ਤਲਾਕਾਂ ਹੋ ਰਹੀਆਂ ਨੇ, ਕਿਹਾ ਹੈ ਤੁਸੀਂ ਇਸ ਗੱਲ ਤੇ ਐਗਰੀ ਹੋ? ਬਿਲਕੁਲ ਇੰਜ ਹੋ ਰਿਹਾ, ਬਿਲਕੁਲ ਐਗਰੀ ਹੈ ਜਨਾਬ। ਕਿਹੜੀ ਚੀਜ਼, ਕਿਹੜੀ ਅੱਗ ਲੱਗੀ ਹੈ ਮੋਬਾਈਲ ਦੇ ਵਿੱਚ ਕਿ ਪਵਿੱਤਰ ਰਿਸ਼ਤਾ ਜਿਹੜਾ ਜੁਦਾ ਹੋ ਰਿਹਾ? ਹਾਂ, ਉਹ ਇਹਦਾ ਨਾ ਕਿ ਅੱਗ ਲਾਉਣ ਵਾਲਿਆਂ ਨੂੰ ਫੋਨ ਜਾਂਦੇ ਨੇ, ਫੋਨ ਜਾਂਦੇ ਨੇ, ਹਾਂਜੀ, ਉਹ ਫਿਰ ਅੱਗੇ ਉਹ ਜਨਾਬ ਵਾਲਾ ਜਦੋਂ ਤੁਸੀਂ ਆਪਣੇ ਘਰ ਦੀਆਂ ਗੱਲਾਂ ਸਾਰੀਆਂ ਦੱਸਦੇ ਹੋ, ਠੀਕ ਆ, ਉਹ ਕਹਿੰਦੇ ਜੀ ਕਿ ਮੇਰਾ ਮੀਆਂ ਕਹਿ ਰਿਹਾ ਇੱਧਰ ਨੂੰ ਚੱਲ, ਉਹ ਫਿਰ ਉਹ ਜਿਹੜੀ ਸੱਸ ਹੁੰਦੀ ਉਹ ਕਹਿੰਦੀ ਨਹੀਂ ਪੁੱਤ ਤੂੰ ਇੱਧਰ ਨੂੰ ਜਾਣਾ। ਅੱਛਾ, ਠੀਕ ਹੈ, ਉਹ ਫਿਰ ਤਲਾਕਾਤ ਇੱਧਰ ਮੋਬਾਈਲ, ਹਾਂਜੀ, ਮੋਬਾਈਲ ਦੀ ਵਜ੍ਹਾ ਤੋਂ ਇਹ ਅੱਜ ਮੋਬਾਈਲ ਦੇ ਪੈਕੇਜ ਬੰਦ ਹੋ ਜਾਣਾ ਜੀ, ਜਿਹੜੇ ਇੱਕ ਇੱਕ ਘੰਟਾ ਦੋ ਦੋ ਘੰਟੇ ਗੱਲਾਂ ਕਰਦੇ ਆ, ਠੀਕ ਹੈ, ਸਾਰੀ ਕਹਾਣੀ ਉਤਲੋਂ ਦੇਖੋ ਨਾ, ਇੱਕ ਬੰਦਾ ਹੁਣ ਮੇਰੇ ਦੋਸਤ ਨੇ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਅੱਜ ਮੈਂ ਗੱਲ ਕਰ ਲਈ ਹੈ ਇੱਕ ਘੰਟਾ, ਉਹ ਕੱਲ ਕਿਹੜੀ ਮੈਂ ਕੱਲ ਗੱਲ ਜਿਹੜੀ ਹੈ ਘੰਟਾ ਪੂਰਾ ਕਰਨੀ, ਠੀਕ ਹੈ, ਇਹ ਮੇਨ ਮਕਸਦ ਹੀ ਇਹੀ ਜਨਾਬ, ਇਹ ਜਿਹੜਾ ਮੇਨ ਮਸਲਾ ਨਾ ਜੀ, ਇਹ ਮੋਬਾਈਲ ਹੀ ਹੈ, ਘਰਾਂ ਦੇ ਵਿੱਚ ਜਿਹੜੀ ਲੜਾਈ ਪੈ ਰਹੀ ਨਾ, ਇਹ ਮੋਬਾਈਲ ਹੀ ਹੈ, ਅੱਜ ਮੋਬਾਈਲ ਬੰਦ ਹੋ ਜਾਣ ਤੇ ਜਨਾਬ ਵਾਲਾ ਗੱਲਾਂ ਇਹ ਜਿਹੜੇ ਪਾਸਪੋਰਟ ਪਾਸਵਰਡ ਨਾ ਇੱਥੇ ਆ ਕੇ ਕਹਿੰਦੇ ਜੀ ਲਓ ਜੀ ਪਾਸਵਰਡ ਲਗਾਉਣਾ ਚਾਹੀਦਾ। ਅੱਛਾ, ਮੇਰੇ ਖਿਆਲ ਨਾਲ ਇਹ ਜਿਹੜਾ ਨਾ ਇਹ ਪਾਸਵਰਡ ਜਿਹੜਾ ਨਾ, ਠੀਕ ਹੈ, ਅੱਛੇ ਜਿਹੜੇ ਨੇ ਜਿਨ੍ਹਾਂ ਦੀ ਆਪਸ ਚ ਪਿਆਰ ਮੁਹੱਬਤ ਹੈ, ਇਹ ਆਪਣਾ ਦੋਸਤਾਨਾ ਮਾਹੌਲ ਹੈ ਨਾ, ਉਹ ਤੇ ਇੱਕ ਦੂਸਰੇ ਨੂੰ ਸ਼ੇਅਰ ਕਰ ਦਿੰਦੇ ਨੇ,
जो फिर नहीं करना चाहते मैं तो कहना उन्होंने जाके पासपोर्ट दफ्तर जान उतो एक नवा पासपोर्ट बनवा चीको सलाविया चले जान इतो पहले के घर च गुथम गुथा प्रोग्राम कर लो जी अज का प्रोग्राम तुम देखा है असी आवाम न गल की है तुम अपने देखना है कि क्या जी भी अज असी गल की है ये कि हकीकत है तो ये बारे सू कमेंट्स दसना है और तुम अपनी विच गाहे बगाहे राय भी देनी है और तुहाडा जाती अपना चैनल है फोटो कापी एक जी हाँ तुहाडे वास्ते और तुहाडे वास्ते की है फोटो कापी एक इनू सबसक्राइब करो लाइक करो और अपने अजीजा नू दोस्तां नू प्यार करने वालों नू शेयर करो और जल्दी जल्दी दुआ करो कि चैनल फन दियां बुलंदियां ते चले जाए ते हुण मैं जाना है अपने घर ते तुसी जाके जरा के रोटी खाओ ते क्योंकि मैनू भी भुख लगी है खुदा हाफिज़।